ਆਵੇ ਆ ਲੀਕ ਆ ਬੈਰਿੰਗ ਆਵੇ ਸਾਰਾ ਆ ਤੇਲ ਲੀਕ ਕੀਤਾ ਵਿੱਚ ਇਹਦੇ। ਖੋਲਦੇ ਆਪਾਂ ਕਲਚ ਪਲੇਟ ਵੀ ਖਰਾਬ ਹੋ ਗਈ ਸੀ ਆਵੇ ਸਾਰੀ ਖਰਾਬ ਹੋ ਗਈ। ਆ ਪ੍ਰੈਸ਼ਰ ਪਲੇਟ ਵੀ ਆਵੇ ਝਰੀਆਂ ਪੈ ਗਈਆਂ ਸਾਰੀਆਂ। ਇਹ ਗੱਡੀ ਆ ਕਰੂਜ਼ ਆ, ਇਹਦਾ ਕਲਚ ਨਹੀਂ ਕੰਮ ਕਰਦਾ। ਥੱਲੇ ਹੀ ਰਹਿੰਦਾ ਵੇਲਾ ਤਾਂ ਹੀ ਨਹੀਂ ਆਉਂਦਾ। ਕਲਚ ਫ੍ਰੀ ਹੋ ਗਿਆ ਇਹਦਾ। ਜਿਹੜਾ ਗੇਅਰ 'ਚ ਕਲਚ ਬੈਰਿੰਗ ਹੁੰਦਾ ਉਹ ਲੀਕ ਕਰ ਗਿਆ ਇਹਦਾ। ਗੇਅਰ ਖੋਲਦੇ ਆ ਫਿਰ ਦੇਖਦੇ ਹਾਂ। ਬੈਟਰੀ ਕੱਢਤੀ ਬਾਹਰ ਆਪਾਂ। ਆ ਬਾਕਸ ਬੁਕਸ ਸਾਰਾ ਖੋਲ੍ਹਣਾ ਪੈਣਾ, ਇਹ ਖੋਲ ਦਿੰਦੇ ਹਾਂ। ਆਵੇ ਥੱਲੋਂ ਸਾਰਾ ਹਿੱਸਾ ਖੋਲ੍ਹਣਾ ਪੈਂਦਾ ਇਹਦਾ। ਹਿੱਸਾ ਲਾ ਕੇ ਰੱਖਤਾ ਸਾਰਾ, ਉਹ ਸਟੀਅਰਿੰਗ ਨਾਲ ਹੀ ਰਹਿਣ ਤਾਂ ਆਪਾਂ ਤੇ ਥੱਲੋਂ ਸਾਰਾ ਖੋਲਦੇ ਹੁਣ। ਗੇਅਰ ਵਾਲ ਕੱਢਣਾ ਪੈਂਦਾ। ਆਹ ਬੋਲਟ ਲੱਗਾ 13 ਦਾ। ਗੇਅਰ ਵਾਲ ਨਿਕਲ ਜੂਗਾ। ਗੇਅਰ ਵਾਲ ਨਿਕਲ ਗਿਆ, ਬੋਲਟ ਲਾ ਤਾ ਆਪਾਂ। ਤਾਰਾਂ ਖੋਲਤੀਆਂ ਗੇਅਰ ਵਾਲੀਆਂ ਦੋਨੇ ਕੱਢਤੀਆਂ ਵਿੱਚੋਂ। ਸੈਲਫ ਲਾ ਦਾਂਗੇ ਹੁਣ ਆਪਾਂ। ਆਹ ਲੋਕੇ ਇੱਥੇ ਸਾਰੇ ਘੇਰੇ ਦੇ ਬੋਲਟ ਖੋਲਤੇ। ਹੁਣ ਆਪਾਂ ਗੇਅਰ ਨੂੰ ਥੱਲੇ ਲਾ ਦਾਂਗੇ। ਇਹ ਪੈਰ ਖੋਲਤਾ ਆਪਾਂ। ਲੈ ਗਿਆ ਗੇਅਰ। ਆਵੇ ਆ ਲੀਕ ਆ ਬੈਰਿੰਗ ਆਵੇ ਸਾਰਾ ਆ ਤੇਲ ਲੀਕ ਕੀਤਾ ਵਿੱਚ ਇਹਦੇ। ਖੋਲਦੇ ਆਪਾਂ। ਆਵੇ ਆ ਲੀਕ ਕਰ ਗਿਆ ਸਾਰਾ ਬੈਰਿੰਗ। ਆ ਇੱਥੇ ਹੁੰਦਾ ਇਹ ਸਾਰੇ ਗਾਂ ਲੰਘ ਗਿਆ। ਫਿਰ ਨਵਾਂ ਪਾ ਦਾਂਗੇ ਆਪਾਂ। ਕਲਚ ਪਲੇਟ ਵੀ ਖਰਾਬ ਹੋ ਗਈ ਸੀ ਆਵੇ ਸਾਰੀ ਖਰਾਬ ਹੋ ਗਈ। ਆ ਪ੍ਰੈਸ਼ਰ ਪਲੇਟ ਵੀ ਆਵੇ ਝਰੀਆਂ ਪੈ ਗਈਆਂ ਸਾਰੀਆਂ। ਇਹ ਵਾਰ ਨਵਾਂ ਪਾ ਦਿੰਦੇ ਵੀ। PSP ਦਾ ਲਿਆਂਦਾ। ਇਹ ਪਾ ਦਾਂਗੇ ਨਵਾਂ ਆਪਾਂ। ਕਲਚ ਬੈਰਿੰਗ ਵੀ ਕਰਦੇ ਫਿੱਟ। ਬੈਰਿੰਗ ਲਾ ਦਾਂਗੇ ਆਪਾਂ।
ਪੈਰਾਂ ਲੱਗ ਗਿਆ, ਬਹੁਤ ਟਾਈਟ ਕਰ ਦਾਂਗੇ ਤੇ ਪੈਰ ਲਾ ਦਾਂਗੇ। ਕਲਚ ਪੈਡ ਲਾ ਦਾਂਗੇ ਹੁਣ ਆਪਾਂ ਦੇ ਹੁਣ ਆਪਾਂ ਕਲਚ ਪੈਡ ਪ੍ਰੈਸ ਪੈਡ ਲਾ ਦਾਂਗੇ। ਆਈ ਵੀਰ ਕਰਤਾ ਚੰਗੀ ਤਰ੍ਹਾਂ ਸਾਫ਼। ਲਾ ਦਾਂਗੇ ਕਲਚ ਸੈੱਟ ਆਪਾਂ। ਇਹਦੀ ਕਲਚ ਪਲੇਟ ਹੁੰਦੀ ਹੈ ਨਾ, ਇੱਦਾਂ ਪੈਣੀ ਹੈ। ਆਹ ਚੀਜ਼ ਅੰਦਰ ਆਉਣੀ ਆ, ਆਹ ਬਾਹਰ ਆਉਣੀ ਆ ਇੱਦਾਂ। ਆਹ ਚੀਜ਼ ਹੈ ਜਿਹੜੀ, ਆਹ ਬਸ ਅੰਦਰ ਆਊਗਾ, ਆਹ ਬਾਹਰ ਇੱਦਾਂ ਹੈ, ਐਂ ਲੱਗ ਜੂਗੀ। ਆ ਗਿਆ, ਇੱਦਾਂ ਲਾ ਦਿਆਂਗੇ। ਲਓ ਕਲਚ ਪ੍ਰੈਸ਼ਰ ਲੱਗ ਗਈ। ਹੁਣ ਆਪਾਂ ਚੜਾ ਦਾਂਗੇ ਗੇਅਰ। ਗੇਅਰ ਚੜਾਤਾ, ਵੋਲਟ ਲਾ ਦਾਂਗੇ ਬਸ ਘੇਰੇ ਤੇ। ਹੁਣ ਆਪਾਂ ਸਾਰੇ ਘੇਰੇ ਦੇ ਵੋਲਟ ਲਾ ਦਾਂਗੇ, ਫਿਰ ਪੈਰ ਲਾ ਦਾਂਗੇ। ਪੈਰ ਲੱਗ ਗਿਆ, ਘੇਰੇ ਦੇ ਵੋਲਟ ਐਡ ਕਰਤੇ। ਪੈਪ ਲਾ ਦਾਂਗੇ ਆਪਾਂ। तो हवा कढ़ा देंगे। गार्डरी भी लग गई, एक्सल भी पाते आप।
ਲਓ ਓਕੇ ਹੋਇਆ ਕੰਮ। ਹੁਣ ਆਪਾਂ ਗੇਅਰ ਵਾਲ ਪਾ ਦਾਂਗੇ। ਆਹ ਹੁੰਦਾ ਬੋਲਟ ਗੇਅਰ ਵਾਲ ਦਾ। ਗੇਅਰ ਪੈ ਗਿਆ। ਕਲਰ ਕੋਟ ਲਾ ਦੇਣਾ। ਸਟਾਰਟ ਕਰ ਦਾਂਗੇ। ਲਓ ਜੀ ਓਕੇ ਹੋਇਆ ਕੰਮ, ਸਾਰਾ ਕੁਝ ਲੱਗ ਗਿਆ। ਆਪਾਂ ਕਰਦੇ ਹਾਂ ਗੱਡੀ ਸਟਾਰਟ। ਕਲੱਚ ਸਹੀ ਕੰਮ ਕਰਦਾ, ਅੱਗੇ ਥੱਲੇ ਹੀ ਰਹਿ ਜਾਂਦਾ ਸੀ। ਗੱਡੀ ਹੋ ਗਈ ਸਟਾਰਟ। ਓਕੇ ਹੁਣ ਸਹੀ ਕੰਮ ਕਰਦਾ ਕਲੱਚ। ਓਕੇ ਕੰਮ।